ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਸੀ ਟਰੈਕਟਰਾਂ ਤੇ ਆਫ ਰੋਡਿੰਗ ਕਰਨ। ਇਹਨੂੰ ਪਾਲਿਆ ਰੱਸਾ, ਕਹਿੰਦੇ ਬੰਨ ਕੇ ਖੜਨਾ। ਨਾ ਤੇ ਢਿੱਲੇ ਹੋ ਗਏ। ਓਏ ਰੇਟ ਨੂੰ ਕਹਦੇ ਤੇ ਆ ਉਹ ਰੇਟ ਦਾ ਪਿਆ ਮਾਮਾ। ਹੋ ਵੀ ਜਾਂਦਾ ਕਿਦਾਂ। ਧਿਆਨ ਮਾਰ ਉਹਦਾ ਮਾਰਨ ਲੱਗ ਪਿਆ ਧੂਆਂ ਚਿੱਟਾ।
ਹਨੇਰਾ ਪੈਣ ਵਾਲਾ ਹੋ ਗਿਆ ਤੇ ਚਲੀਏ ਘਰਾਂ ਨੂੰ। ਮੇਰੀ ਚੱਲਦੀ ਬੜੀ ਪੱਤੀ ਟੱਪ ਜੂਗਾ ਲਾਲ ਜੇ ਤੂੰ ਦਿੱਤੀ ਨਾ ਹਰੀ ਇੱਕ ਪਟਿਆਲਾ ਲੱਗਦੀ ਤੂੰ ਆਈਨੇ ਤੇਰੀ ਸੀਡੀ ਮੈਂ ਤੇਰੇ ਪਿੱਛੇ ਲੈ ਕੇ ਆਇਆ ਵਾਈ ਮਰਸੀਡੀ ਮੈਂ ਬੰਨੇ ਨਿਕਲ ਤੇਰੇ ਵੇਲੀ ਮੁੰਡੇ ਲਾਈਕ ਕਰਦੇ ਆ ਜਾਂ ਨਿਕਲ ਤੇਰੇ ਵੇਲੀ ਮੁੰਡੇ ਲਾਈਕ ਕਰਦੇ ਆ ਬਿੱਲੀ ਗੌੜ ਵਾਂਗੂ ਫਿਰਦਾ ਮੈਂ 에어ਪੋਰਟਾਂ ਤੇ ਕੰਮ ਨਿੱਤ ਦਾ ਹੀ ਹੁੰਦਾ ਚੱਲਣ ਤੇ ਨਹੀਂ ਹੈ। बाबा जी को ਜਿਹਦੇ ਵਿੱਚ ਫਸ ਗਿਆ ਤਾਂ ਵਾਈ ਫੇਰ ਦਾ ਫਟਫਟ ਕਰ ਕਰਤਾ ਵਾ ਆ ਫੇਰ ਕੋਲ ਕਰਤਾ ਆ ਵਧੀਆ ਕੀਤਾ ਸਪੋਰਟਾਂ ਲਾਤੀਆਂ ਆ ਬੰਦੇ ਤੇ ਜਾਂਦੀ ਕਿਹੜੇ ਕੋਲੀ ਉਧਰ ਮੁੰਡੇ ਚੱਲੇ ਘਰੇ ਇਹ ਆਪਣੇ ਵਾ ਇਹ ਆ ਗਏ ਆ ਘਰੇ ਤੇ ਚੱਲੇ ਹੁਣ ਘਰੇ। ਤੁਹਾਨੂੰ ਮਿਲਦੇ ਆ ਨਵੇਂ ਬਲੌਗ 'ਚ। ਓਕੇ ਲੋ ਵੀ ਮੁੰਡੇ ਚੱਲੇ ਘਰ ਨੂੰ ਤੇ ਕਈ ਬੰਦੇ ਵੀਡੀਓ ਪਾਈ ਜਾਂਦੇ ਲੈਵਲ ਵਾਲੀ। ਠੀਕ ਹੈ ਜੀ।